टीम कैसी लगी? पाकिस्तान जिंदाबाद, जिंदाबाद, कश्मीर बनेगा, पाकिस्तान। अस्सलाम वालेकुम, ਤੁਹਾਡਾ ਸਾਰਿਆਂ ਦਾ ਭਰਾ ਅਮਰਿੰਦਰ ਇਕਬਾਲ ਜਿਹੜਾ ਨਾ ਇਸ ਟਾਈਮ ਯਾਦਗਾਰ ਦੇ ਵਿੱਚ ਪਹੁੰਚ ਚੁੱਕਾ ਹੈ। ਤੁਸੀਂ ਸਾਰੇ ਦੇਖਦੇ ਹੋ ਪਿੱਛੇ ਯਾਦਗਾਰ ਦਾ ਮਾਹੌਲ ਹੈ ਅਤੇ ਇਨਸ਼ਾਅੱਲਾ ਅੱਜ ਦੀ ਵੀਡੀਓ ਜਿਹੜੀ ਨਾ ਬੜੀ ਕਮਾਲ ਦੀ, ਬੜੇ ਮਜ਼ੇ ਦੀ ਹੋਣ ਵਾਲੀ ਹੈ। ਤੁਸੀਂ ਸਾਰੇ ਜਾਣਦੇ ਹੋ ਕਿ 14 ਅਗਸਤ ਹੈਗਾ। 14 ਅਗਸਤ ਪਾਕਿਸਤਾਨੀ ਨਾ ਬੜੇ ਜ਼ੋਰੋ ਸ਼ੋਰ ਨਾਲ ਅਤੇ ਬੜੇ ਜੋ ਨਾ ਜਜ਼ਬੇ ਦੇ ਨਾਲ ਮਨਾਉਂਦੇ ਨੇ। ਪਿੱਛੇ ਦੇਖਦੇ ਹੋ ਤੁਸੀਂ ਸਾਊਂਡ ਜਿਹੜੇ ਨਾ ਸਪੀਕਰ ਔਰ ਇਸ ਤੋਂ ਇਲਾਵਾ ਡਰੈਸਿੰਗ, ਉਸ ਤੋਂ ਇਲਾਵਾ ਸਾਊਂਡ ਜੋ ਬਾਜੇ, ਜਿਸ ਸੇਮ ਸਿੰਪਲ ਅਲਫਾਜ਼ ਮੈਂ ਬਾਤ ਕਰੂੰ, ਉਹ ਵੀ ਜਿਹੜਾ ਹੋ ਲਗਾਏ ਕੁਝ ਲੋਕ ਨਾ ਬਾਜੇ ਲੈ ਕੇ ਬਹੁਤ ਜ਼ਿਆਦਾ ਤੰਗ ਕਰ ਰਹੇ ਹੈ। ਐਸਾ ਹੀ ਹੈ, ਬਿਲਕੁਲ ਐਸਾ ਹੀ ਆ ਰਹੀ ਹੈ। ਕਈ ਲੋਕ ਤਾਂ ਆਪਣੇ ਗਾਣੋਂ ਮੇ ਨਾ ਉਂਗਲੀ ਡੋਸ ਲੈ ਰਹੇ ਹੈ। ਐਸਾ ਹੀ ਕਿ ਉਸਕੀ ਵਜ੍ਹਾ ਇਹ ਹੈ ਕਿ ਨਾ ਉਸਕੇ ਸਾਊਂਡ ਜੋ ਹੈ ਨਾ ਬਹੁਤ ਲਾਊਡ ਹੈ, ਬਹੁਤ ਜ਼ਿਆਦਾ ਜਿਹੜਾ ਬੜੇ ਬੜੇ ਬਾਜੇ ਮੈਂ ਆਪਕੋ ਦਿਖਾਏ ਹੈ। ਆਪਕੋ ਇਹਨਾਂ ਕਲਿੱਪ ਮਿਲ ਜਾਏਗਾ ਜੋ ਨਾ ਇਸ ਵੀਡੀਓ ਮੇ ਆਪ ਦੇਖ ਸਕੇ, ਪੂਰੀ ਇੰਜੋਏ ਕਰ ਸਕੇ। ਤੋ ਵੀਡੀਓਜ਼ ਕੋ ਲਾਸਟ ਤੱਕ ਲਾਜ਼ਮੀ ਦੇਖਣਾ। ਅੱਜ ਕੀ ਵੀਡੀਓ ਬਹੁਤ ਕਮਾਲ ਕੀ, ਬਹੁਤ ਮਜ਼ੇ ਕੀ ਹੋਣੇ ਵਾਲੀ। ਤੋ ਅਗਰ ਚੈਨਲ ਪਰ ਨਹੀਂ, ਚੈਨਲ ਕੋ ਸਬਸਕ੍ਰਾਈਬ ਲਾਜ਼ਮੀ ਕਰੇ, ਚਲੇ ਪਰ ਹਮਾਰੇ ਸਾਥ ਇੱਕ ਯਾਦਗਾਰ ਮੇ ਟੀਮ ਮੌਜੂਦ ਹੈ। ਆਪ ਦੇਖ ਸਕਤੇ ਹੈ ਕਿ ਮਾਸ਼ਾਅੱਲਾ ਸਭੀ ਨੇ ਜੋ ਹੈ ਨਾ ਸਬਜ ਪਰਚਮ ਜੋ ਹੈ ਨਾ ਉਹ ਪਹਿਨਾ ਹੋਇਆ, ਪਾਕਿਸਤਾਨੀ ਪਰਚਮ ਪਹਿਨਾ ਹੋਇਆ। ਇਹ ਆਪ ਦੇਖ ਰਹੇ ਟੀਮ ਮਾਸ਼ਾਅੱਲਾ ਬਹੁਤ ਹੀ ਪਿਆਰੀ, ਸਭਸੇ ਅਨੋਖੇ ਔਰ ਸਭਸੇ ਅਲੱਗ ਦਿਖਣੇ ਵਾਲੀ ਇਹ ਟੀਮ ਹੈ। ਤੋ ਹਮ ਇਨਸੇ ਬਾਤ ਵੀ ਕਰਦੇ ਹੈ, ਕਿਆ ਬਤਾਤੇ ਹੈ ਇਹ ਭਾਈ ਹਮੇ ਜੋ ਨਾ ਆਪਣੀ ਡਰੈਸਿੰਗ ਕੇ ਬਾਰੇ ਮੇ ਔਰ ਆਜ਼ਾਦੀ ਕੇ ਬਾਰੇ ਮੇ, ਇਨ ਸੇ ਪੁੱਛਦੇ ਹਾਂ, ਇਨ ਸੇ ਬਾਤ ਕਰਦੇ ਹਾਂ। ਅਸਲਾਮ ਵਾਲੇਕਮ ਭਾਈ ਜਾਨ, ਕੈਸੇ ਆਪ ਸਭ? ਠੀਕ ਹੈ ਸਭ? ਠੀਕ ਹੈ, ਅੱਲਾਹ ਦਾ ਸ਼ੁਕਰ ਹੈ। ਸਰ ਆਪ ਮੈਨੂੰ ਇਹ ਬਤਾਏ ਕਿ ਆਪ ਪੂਰੇ ਯਾਦਗਾਰ ਮੇ ਅਨੋਖੇ ਦਿਖਣੇ ਵਾਲੇ ਲੋਕ ਹੈ, ਇਸ ਕੇ ਬਾਰੇ ਮੇ ਆਪ ਕਿਆ ਬਤਾਏਂਗੇ? जी ये वतन की मोहब्बत है। जी जी, और इसके लिए हमने मैंने पूरे महीने से ये मेहनत की है। एक महीने से मेहनत कर रहे हैं, तो इनका कहना है कि मैं एक महीने से मेहनत कर रही है हमारी टीम सभी। आप देख रहे हैं टीम काफ़ी तकरीबन 15 से 16 लोग हैं, और क्या ना काफ़ी अच्छे हैं। मैंने आपको पहले बताया कि अनोखे दिखने वाले लोग हैं, तो ज़रूर इसके बारे में मुझे आप बताना कि आपको ये टीम कैसी लगी। इसके अलावा आप क्या बताना चाहते हैं 14 अगस्त के बारे में? 14 अगस्त हमारी आज़ादी का दिन है। जी बिल्कुल, और हम यहाँ इंजॉय करने आए हैं, हमें बहुत मज़ा आ रहा है। और मैं आप बेसिकली आए कहाँ से हैं? हम कानानो से आए हैं। कानानो से आए, तो मैंने सुना है कि आपने जो ना परचम, दो बड़े बड़े परचम लेके आए हैं। नहीं, वो तो कश्मीर वाले, वो कश्मीर। और एक टीम कश्मीर वाले, कैमरे में आपको दिखाता है कि जो ना जो परचम लगे हुए हैं जो बड़े बड़े, एक कश्मीर का और एक ना पाकिस्तानी परचम है, आप देख सकते हैं अपने कैमरे के ऊपर। और वो कश्मीर की टीम है, ये जो है ना कन्ने के जो है ना लोग आए हैं यहाँ पे, काफ़ी दूर से जो है ना ट्रैवलिंग करके यहाँ पे आए हैं मीनारे पाकिस्तान में। और इसके अलावा आप ऑडियंस को, लोगों को क्या पैगाम देना चाहते हैं? हम लोगों को पैगाम ये देना चाहते हैं कि जैसे हमने ये कपड़े डाले हैं, हमारी तरफ देख कर कोई और भी डाले, इसलिए इसी वजह से कि ये जो हमारा जो जज्बा है पाकिस्तान के लिए, हमारे वतन के लिए, आउट ऑफ कंट्री जो अमेरिका, ऑस्ट्रेलिया, साउथ अफ्रीका, जो दूसरी कंट्रीज हैं, वो हमारी तरफ देखकर हमारे जज्बे को अपनाएं कि पाकिस्तान वाकई एक पुरअमन और पुरसकून मुल्क है। तो इस भाई का बिल्कुल राइट पे कहना है, बहुत अच्छी बात की भाई ने, कि जो है ना हमें चाहिए कि इजहार करना चाहिए, बताना चाहिए कि हम भी एक जिंदा कौम है, हम भी पाकिस्तानी हैं, हम भी एक जिंदा कौम, हम भी एक आज़ादी का दिन मनाते हैं। तो आप देख सकते हैं माशाल्लाह जो है ना हमारे पास काफ़ी अच्छी टीम थी। एक तो मैं ग्रुप दिखाने लगा थोड़ा, तुम देखियो जरा ना माहौल, देखियो कि नहीं जड़ेगा तकरीबन काफ़ी ज़्यादा जड़े ना बाजे ले हुए ना और टुरे हुए ना, और देखो शोर और माहौल जबरदस्त। चलो चलने आने साइड से देखने की कर लेना की सूरत हाल। एक ग्रुप है, अगर तुम देखते हो सारे ना, तो इस टाइम जरा ना पूरे जोरों शोर नाल ना शोर और शोर सोले मेरी बात चक्कर लाना हैगा तुसीं इहदे नाल। ते मजीद जिहड़ा ना असां दे काफ़ी रैलियां जिहड़ी निकलदियां पईआं यादगार ना मीनारे पाकिस्तान दे ना, देख लो तुसीं सारे वीर ना। ते उह चला गए अगली साइड ते, हुण चलने असीं मीनारे पाकिस्तान दी साइड ते, उधर जाके देखने आ की सूरत हाल है। मीनारे पाकिस्तान तां मैं ते दिखाया नहीं हैगा, इह सामने मीनारे पाकिस्तान हैगा। आ देखदे पए मीनारे पाकिस्तान, रश तुसीं देखदे पए तो काफ़ी ज़्यादा रश हैगा, काफ़ी लोग जिहड़े ना इत्थे इंजॉय लई आए हुए ने। ਵੀਰਾ ਪੂਰੇ ਮੂੰਹ 'ਤੇ ਝੰਡਾ ਬਣਾ ਰਹੇ ਆ, ਦੇਖਦੇ ਹੋ ਤੁਸੀਂ, ਇਹ ਵਤਨ ਦੀ ਮੁਹੱਬਤ ਹੁੰਦੀ ਹੈ, ਚਾਹਤ ਹੁੰਦੀ ਹੈ। ਸ਼ਰਟ ਵੀ 14 ਅਗਸਤ ਦੀ ਪਾਈ ਹੋਈ ਹੈ, ਔਰ ਟਰੋਜ਼ਰ ਵੀ ਜਿਹੜਾ ਨਾ ਪਾਕ ਆਰਮੀ ਦਾ ਪਾਇਆ ਹੋਇਆ ਵੀਰ ਨੇ, ਔਰ ਆਪਣੇ ਮੂੰਹ 'ਤੇ ਨਾ ਪਾਕਿਸਤਾਨੀ ਝੰਡਾ ਪੂਰੇ ਮੂੰਹ 'ਤੇ ਸਵਾਰ ਹੈ। ਇਹਨੂੰ ਕਹਿੰਦੇ ਮੁਹੱਬਤ ਅਤੇ ਚਾਹਤ। ਅਤੇ ਕਾਫੀ ਜਿਹੜੇ ਨਾ ਐਸੇ ਲੋਕ, ਤੁਹਾਨੂੰ ਇਨਸ਼ਾਅੱਲਾ ਮੈਂ ਦਿਖਾਵਾਂਗਾ ਅੱਜ ਨਾ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਮੁਹੱਬਤ ਹੈਗੀ ਹੈ ਵਤਨ ਦੇ ਨਾਲ। ਚਲੋ ਦੇਖਦੇ ਅੱਗੇ ਜਾ ਕੇ। ਮਾਸ਼ਾਅੱਲਾ ਕਿੰਨੇ ਕਿੰਨੇ ਸੋਹਣੇ ਜਿਹੜੇ ਨਾ ਬੱਚੇ ਹੈਗੇ ਆ, ਤੁਸੀਂ ਦੇਖਦੇ ਹੋ ਮਾਸ਼ਾਅੱਲਾ ਦੇਖੇ। ਅਤੇ ਕੱਪੜੇ ਵੀ ਸਾਰੇ ਨਾ 14 ਅਗਸਤ ਦੇ ਪਾਏ ਹੋਏ ਨਾ, ਪਾਕਿਸਤਾਨ ਪੱਛਮ ਦੇ ਨਾ। ਅਤੇ ਮਾਸ਼ਾਅੱਲਾ ਦੇਖੋ ਕਿੰਨੇ ਕਿੰਨੇ ਪਿਆਰੇ ਬੱਚੇ ਜਿਹੜੇ ਨਾ ਕੱਪੜੇ ਪਾ ਕੇ ਪ੍ਰਿੰਟ ਉਹਨਾਂ ਆਇਆ ਯਾਦਗਾਰ, ਇਹ ਤੁਸੀਂ ਦੇਖਦੇ ਪਿਓ। ਇਹ ਨੰਨੀ ਜਿਹੀ ਬੱਚੀ ਦੇਖਦੇ ਪਿਓ,
ਕਿੰਨੇ ਕਿੰਨੇ ਪਿਆਰੇ ਬੱਚੇ ਨੇ ਤੇ ਝੰਡੇ ਮੂੰਹ ਦੇ ਵੀ ਪਾਏ ਹੋਏ ਨੇ ਇਹਨਾਂ ਨੇ ਇਹ ਦੇਖੋ ਫੇਸ 'ਤੇ ਵੀ ਲਾਇਆ ਝੰਡਾ ਲਾਇਆ ਨਾ ਫੇਸ 'ਤੇ ਝੰਡਾ ਹਾਂ ਇਹ ਦੇਖੋ ਫੇਸ 'ਤੇ ਝੰਡਾ ਲਾਇਆ ਬਾਰਿਸ਼ ਹੋਈ ਹੈ ਤਾਂ ਬਾਰਿਸ਼ ਕਰਕੇ ਨਾ ਥੋੜ੍ਹੇ ਜਿਹੇ ਨਾ ਉਤਰ ਗਏ ਫੇਸ ਬੱਚਿਆਂ ਦੇ ਔਰ ਇਹ ਆਪ ਦੇਖ ਸਕਦੇ ਆ ਜੋ ਨਾ ਪਾਕਿਸਤਾਨੀ ਪਰਚਮ ਔਰ ਕਸ਼ਮੀਰ ਕਾ ਪਰਚਮ ਜੋ ਲਹਿਰਾਇਆ ਜਾ ਰਿਹਾ ਮਿਨਾਰੇ ਪਾਕਿਸਤਾਨ ਮੇਂ ਮਾਸ਼ਾਅੱਲਾ ਬਹੁਤ ਹੀ ਬੜਾ ਪਰਚਮ ਹੈ ਯਾਰ ਮੈਂ ਆਪਕੋ ਬਤਾਇਆ ਥਾ ਤੋ ਬਹੁਤ ਬੜੇ ਬੜੇ ਪਰਚਮ ਜਿਹੜੇ ਆਪ ਦੇਖ ਸਕਦੇ ਆ ਜੋ ਨਾ ਆਜ ਆਜ਼ਾਦੀ ਕਾ ਦਿਨ ਹੈ ਔਰ ਪਰਚਮ ਲਹਿਰਾਇਆ ਜਾ ਰਿਹਾ ਤਾਂ ਕਮੈਂਟ ਵਿੱਚ ਦੱਸਿਓ ਤੁਸੀਂ ਮੈਨੂੰ ਨਾ ਕਿ ਮੇਰਾ ਝੰਡਾ ਤੁਹਾਨੂੰ ਕਿੱਦਾਂ ਲੱਗਾ ਕਮੈਂਟ ਜ਼ਰੂਰ ਕਰਿਓ ਤਾਂ ਜਿਹਨੇ ਜਿਹੜੇ ਮੇਰੇ ਭਰਾ ਨੇ ਬਣਾਇਆ ਹੋਇਆ ਉਹ ਵੀ ਦੱਸਿਓ ਮੈਨੂੰ ਕਿ ਮੈਂ ਵੀ ਝੰਡਾ ਬਣਾਇਆ ਸੀ ਆਪਣੇ ਫੇਸ 'ਤੇ ਦੇਖੋ ਮੈਨੂੰ ਤਾਂ ਝੰਡਾ ਨਜ਼ਰ ਨਹੀਂ ਆਇਆ ਤੁਹਾਨੂੰ ਸਾਰੇ ਭੈਣਾਂ ਭਰਾਵਾਂ ਨੂੰ ਨਜ਼ਰ ਆਇਆ ਹੋਏਗਾ ਕਮੈਂਟ ਵਿੱਚ ਦੱਸਣਾ ਤੁਹਾਨੂੰ ਕਿ ਮੇਰਾ ਝੰਡਾ ਕਿੱਦਾਂ ਲੱਗਾ